हाँ जी दोस्तों सत श्रीकाल गड्डी है जी अपने को मेजर सर्विस कराने लई आपां सस्पेंशन का काम नहीं कर रहे क्योंकि वीर होने नूं पता नहीं सीगा ते खड़का ज़्यादा ब्रेक ते पैर रखा हट जांदा उह पिन्ना दा सी बेटा दिखाओ जरा समा वीर होने को बहुत थोड़ा है इधर भी आओ बेटा समा बहुत थोड़ा है ते मुश्किल पैंदी है या नहीं पैंदी आपां उह वी चैक कर लैंदे आ चल सकदी है चलो बेटा चलो उतर ओके गड्डी लाओ पुत्र थले एक चीज होर है जी वीर होने की डिस्टर्ब करती है बेटा हिलाओ इन इंटरकूलर भाई जी हम कहते भी झटके मार दी है खड़का कर दी है तो जिहड़ी जिहड़ी चीज़ों प्रॉब्लम है आप चेक करते हैं एसी का पानी कूलिंग ठीक हो रही है तो पाइपा के उपर जी ठंडक होंगी है मॉइस्चर है वो आ रहा है चलो बेटा थोड़ी बहुत ही लीकेज हैगी है टाइमिंग चेन पानी है वो ठीक हो जानी है कोई इशू वाली गल नहीं। हाँ जी दोस्तों की हाल चाल है आप पहले चेक कर रहे हैं ग्लो प्लग गड्डी वाइट स्मोक थोड़ा जहा चिर दिखाती है लाइन बेटा ग्लो प्लग एक सड़िया हुआ है कमलप्रीत भाजी सत श्रीकाल ਕਿਹੜਾ ਪਿੰਡ ਵੀਰ ਜੀ ਆਪਣਾ ਵੈਸੇ ਤੁਸੀਂ ਸਰੀ ਤੋਂ ਆ ਭਾਜੀ ਕਾਫੀ ਇਸ਼ੂ ਜੇ ਦੱਸੇ ਆ ਮੇਨ ਤਾਂ ਸਸਪੈਂਸ਼ਨ ਦਾ ਕੰਮ ਨਹੀਂ ਹੁੰਦਾ ਪਿੰਨਾ ਜ਼ਿਆਦਾ ਖੜਕਦੀਆਂ ਉਹਨਾਂ ਦਾ ਵਰਕ ਕਰਾ ਦਾਂਗੇ ਵਾਈਟ ਸਮੋਕ ਤੁਹਾਡੀ ਗੱਡੀ ਸਵੇਰ ਦੇ ਟਾਈਮ ਤੇ ਕਿੰਨੇ ਸਕਿੰਟ ਦਿਖਾਉਂਦੀ ਆ ਦੇਖੋ ਮਿਸਿੰਗ ਵੀ ਨਾਲ ਕਰਦੀ ਆ ਜਾਂ ਨਹੀਂ ਕਰਦੀ ਕੋਈ ਸਮਝ ਨਹੀਂ ਨਹੀਂ ਸਮਝ ਮਿਸਿੰਗ ਮਾੜੀ ਮੋਟੀ ਜੇ ਤਾਂ ਨੌਕਰੀ ਜਿਹੜੀ ਆਵਾਜ਼ ਨਹੀਂ ਦੇਖੋ ਇਹਦੇ ਇੰਜਨ ਦੀ ਸਾਊਂਡ ਦਾ ਫਰਕ ਆ टाइमिंग चेन पावांगे ईजी आर वाल करांगे डी कार्बनाइज करांगे टर्बो चेक करांगे आ थोड़ा एंटरकूलर हिल ही जांदा एयर वाला वाइट्स वाइट स्मोक दी जॉब दा आपां काम नहीं कर रहे ठीक है जी थानू अवेयर करना मेरा जरूरी है भाई तुसीं कहो भी भाई जी वाइट स्मोक वास्ते घट्टो घट्ट डेढ़ दिहाड़ी ते दो चाहिए आ उह तुहाडे कोल समां है नहीं जिहड़ा काम उह कर रहे आपां सुबह दे कर स्टार्ट करके शाम नूं देण वाला कर रहे ठीक है ना आपां शॉकरां दा काम कर रहे हैं जिहड़ी खड़का ब्रेक ते पैर रखिया हट जांदा जी तुहानू सुनाया सी समझ आ गई सी वो ब्रेक ते पैर रखिया जिहड़ियां पिन्ना आपां चेक कर चुके उह खड़कदियां उहदा आपां काम करा दांगे ईजी आर वाल दा काम करांगे टाइमिंग चेन दा काम करांगे डी कार्बनाइज करांगे इस तों इलावा एक ग्लो प्लग पावांगे वाइट स्मोक टाइमिंग चेन पाउण नाल जे थोड़ा बहुता दंदे दा फर्क होया निकल गया तां हो सकदा घट जे ना घटे उह अलग गल है क्योंकि सुबह दा टाइम हो गया मौसम चेंज हो गया जो मौसम चेंज हो गया इहदा कैपेसिटर चैंबर है जिहड़ा वो ठंडा रहन लग पिया ये अगे गर्मी जो तुसी आए सी उदों दिखाउंदी सी कि क्यों दिखाउंदी भला दी समझ हैगी है जो टाइमिंग आउट हो गया माड़ा जिहा इशू किते भी आ गया माड़ा जिहा इशू किते भी आ गया जे टाइमिंग भी आउट है तां वी उह तेल है जिहड़ा उह मचदा नहीं कच्चा रह जांदा छोटे हुंदे आ स्टोव बाल दा वेख्या तूं जिन्ने कर सूई जी मार के आपां ਤੇ ਉਹਨੂੰ ਗਰਮ ਨਹੀਂ ਕਰਦੇ ਸੀ ਉਹਨੇ ਕਿ ਨੀਲੀ ਲਾਟ ਨਹੀਂ ਹੁੰਦੀ ਸੀ ਨੀਲੀ ਲਾਟ ਤੋਂ ਬਾਅਦ ਫਿਰ ਉਹ ਧੂਆਂ ਮਾਰਦਾ ਸੀ ਕਿ ਨਹੀਂ ਮਾਰਦਾ ਸੀ ਨੀਲੀ ਲਾਟ ਤੇ ਧੂਆਂ ਨਹੀਂ ਮਾਰਦਾ ਹੁੰਦਾ ਲਾਲ ਲਾਟ ਤੇ ਧੂਆਂ ਮਾਰੂਗਾ ਕੋਈ ਵੀ ਧੂਆਂ ਜਦੋਂ ਕਿਸੇ ਨੂੰ ਅੱਗ ਨੂੰ ਪੂਰਾ ਮੱਚ ਜਾਵੇ ਉਹਦੀ ਲਾਟ ਹੋ ਜੂਗੀ ਨੀਲੀ ਇੱਧਰ ਆਓ ਮਾੜਾ ਜਿਹਾ ਮੈਂ ਲੋਕਾਂ ਨੂੰ ਸਮਝਾ ਦਵਾਂ ਆਪਾਂ ਕਾਰਬਾਈਡ ਤੇ ਆਕਸੀਜਨ ਵਾਲੇ ਕੋਲੇ ਜਾਂਦੇ ਆ ਉਹ ਕਾਰਬਾਈਡ ਜਦੋਂ ਛੱਡਦਾ ਤੇ ਧੂਆਂ ਮਾਰਦੀ ਆ ਜਦੋਂ ਆਕਸੀਜਨ ਦੀ ਮਾਤਰਾ ਵਧਾ ਆਉਂਦਾ ਆਕਸੀਜਨ ਵਧ ਗਈ ਫਿਰ ਉਹ ਲਾਟ ਹੋ ਜਾਂਦੀ ਨੀਲੀ ਫਿਰ ਉਹ ਕਟਰ ਵੀ ਬਣ ਜਾਂਦਾ ਫਿਰ ਉਹ ਅੱਗ ਵੀ ਵੱਜ ਜਾਂਦੀ ਤੇ ਉਹਦਾ ਸੇਕਾ ਵੱਜ ਜਾਂਦਾ ਇਵੇਂ ਇਹਦੇ ਚ ਵੀ ਜੀ ਮਾਈਲੇਜ 2000 ਆਰਪੀਐਮ ਤੇ ਕਿਤੇ ਵੀ ਕਿਸੇ ਵੀ ਗੱਡੀ ਕਿਸੇ ਵੀ ਕੰਟਰੀ ਚ ਚਲਾਉਂਗੇ ਨਹੀਂ ਥੋੜਾ ਅਗਰ ਈਜ਼ੀਅਰ ਕਰਕੇ ਸ਼ਾਇਦ ਘਟੂਗੀ ਬਿਲਕੁਲ ਘਟੂਗੀ ਟਾਈਮਿੰਗ ਚੇਂਜ ਕਰਕੇ ਘਟੂਗੀ ਟਾਈਮਿੰਗ ਚੇਂਜ ਦਾ ਫਰਕ ਪੈ ਗਿਆ ਥੋੜੇ ਜਲਦੇ ਦਾ ਈਜ਼ੀ ਵਾਰਲ ਸਟਕ ਹੋ ਗਿਆ 에ਅਰ ਫਿਲਟਰ ਚੋਕ ਹੈ ਟਰਬੋ ਪ੍ਰੋਪਰ ਨਹੀਂ ਕੰਮ ਕਰਦਾ ਜਦੋਂ 에ਅਰ ਨਹੀਂ ਪ੍ਰੋਪਰ ਜਾਊਗੀ ਉਹਦੇ ਪ੍ਰੋਬਲਮ ਆਊਗੀ ਕਿਸੇ ਵੀ ਕੰਟਰੀ ਚ ਜਾਓ मैथड इको ही है मकैनिकलिजम का ठीक है जो 2000 आरपीएम ते रख के गड्डी चलाने हो तो ज़्यादा बेनीफिट मिलेगा तुसी भी सेफ गड्डी की ड्यूरेबिलिटी भी वधदी है ते पार्ट्स भी घट घसदे है उही भजा भजा के ब्रेक मारदे हैं तो भाई वो फिर एवरेज कितों देगी एवरेज देगी स्टेबल राइट भाजी करिए काम स्टार्ट बहुत धन्यवाद जी। हाँ जी भाजी जेडा तो आयो उ ब्रेक की कोई सिक्योरिटी होंगी है ब्रेक नहीं थे गड्डी आ की है भाजी देखो
एक मिनट की रील च आप कुछ दस नहीं सकते, गाहक नूं फसा सकते। मैनू भी इस वास्ते मजबूर होना पिया भी एक मिनट की रील पाउणी है। आ भाजी की है, आ की है भाजी, टीवी है भाजी, मैं इहदे च की करां, मैं एस्टीमेट की दिना नुक्स तो होर निकलिया। अगला कहिंदा भाई जी तुसीं जबान तो भज गए, बंद लफाफे च की निकलना, अल्ट्रासाउंड कराया निकलना फिर मुंडा के कुड़ी, ठीक है जी। सो इदां दीआं हरकतां जिहड़े लोक करदे आ, मैं ये समझाना चाहना भी लाइफ है जिहड़ी उह ड्राइवर दी ते ड्राइवर दे हत्थ ते ब्रेकां दे विच बहुत है। अगर ये रबड़ा जाम हो जाए, क्लिपर जाम हो जाए, डिस्क पैड घसन लग पैंदी है। ਆਪਾਂ ਬਾਈ ਜੀ ਇਹਦਾ ਜੋ ਵੀ ਹੁੰਦਾ ਆਪਾਂ ਦੇਖਦੇ ਹਾਂ, ਐਸਟੀਮੇਟ ਪਲੱਸ ਐਂਡ ਮਾਈਨਸ। ਤੁਸੀਂ ਮੈਨੂੰ ਪਿਛਲੀਆਂ ਗੱਲਾਂ ਕਹਿੰਦੇ ਬਾਈ ਜੀ ਪਿਛਲਾ, ਮੇਰੀ ਆਦਤ ਤੱਕ ਐਸਟੀਮੇਟ ਦੇਣਾ, ਤੁਸੀਂ ਫੋਰਨ 'ਚ ਕੰਮ ਕਰਾਉਣੇ ਉੱਥੇ ਇੱਕ ਐਸਟੀਮੇਟ ਦੇ ਕੇ ਉਸੇ ਦੇ ਕੰਮ ਕਰਦੇ ਕਿ ਸਾਰੀ ਗੱਡੀ ਖੋਲ੍ਹ ਲੈਂਦੇ। ਇਹੀ ਮੈਂ ਸਿਸਟਮ ਚਾਹੁੰਦਾ, ਇੱਕ ਸਿਸਟਮ ਹੈ, ਜੇ ਸਿਸਟਮ ਨੂੰ ਅਡੋਪਟ ਕਰ ਲਈਏ ਤਾਂ ਜ਼ਿਆਦਾ ਮਜ਼ਾ ਆਉਂਦਾ। ਇਸ ਗੱਲ ਨੂੰ ਵਿਊਵਰਸ ਵੀ ਮੇਰੇ ਨੂੰ ਸਮਝਣ, ਠੀਕ ਹੈ। ਆਪਾਂ ਇਹਨਾਂ ਦਾ ਕੰਮ ਕਰਾਉਣੇ ਭਾਈ ਜੀ, ਕੀ ਫਰਕ ਨਿਕਲਦਾ ਉਹ ਸਾਰਾ ਦਿਖਾਉਣੇ ਆ, ਕਿਉਂਕਿ ਦੋਨੇ ਪਾਸੇ ਹੀ ਪਿੰਨਾਂ ਦੀ ਹਾਲਤ ਇਹ ਹੈ। ਆ ਵੇਖੋ ਬੂਦੇ ਕਿੱਦਾਂ ਕੱਢੇ ਪਏ ਆ। ਕਮੈਂਟ ਕਰਨ ਵਾਲਾ ਤਾਂ ਮਕੈਨਿਕ ਵੀ ਨਹੀਂ ਹੁੰਦਾ, ਉਹਨੂੰ ਇਹ ਸੋਚਣਾ ਚਾਹੀਦਾ ਵੀ ਉਮਰ ਮੁਤਾਬਕ ਤਜਰਬਾ ਕੀ ਕਰਕੇ ਦਿਖਾਉਂਦਾ ਪਿਆ। ਕੰਪਨੀ ਜਿੱਥੇ ਰਬੜ ਪਾਰਟਸ ਹੈ ਉੱਥੇ ਉਹਦੀ ਗਰੀਸਿੰਗ ਵੱਖਰੀ ਹੈ। ਸਾਡੇ ਲੋਕ ਗਰੀਸਿੰਗ ਉਹ ਵਰਤ ਲਾ ਪੈਂਦੇ ਜਿਹੜੀ ਬੈਰਿੰਗ ਵਾਲੀ ਹੈ। ਜਦੋਂ ਬੈਰਿੰਗ ਵਾਲੀ ਅਤੇ ਲੁਬਰੀਕੈਂਟ ਜਿਹੜੀ ਬ੍ਰੇਕਾਂ ਵਾਲਾ ਗਰੀਸ ਹੈ ਉਹ ਡਿਫਰੈਂਟ ਹੈ। ਜਿਹਨਾਂ 'ਚ ਤਾਂ ਮਕੈਨਿਕ ਨੂੰ ਜਾਂ ਵੀਵਰਸ ਨੂੰ ਇਹ ਨਹੀਂ ਸਮਝ ਆਉਂਦੀ, ਉਹਨਾਂ 'ਚ ਕੁਛ ਨਹੀਂ ਆਉਂਦਾ। ਆਪਾਂ ਤੁਹਾਡੀ ਗੱਡੀ ਦਾ ਕੰਮ ਕਰਦੇ। ਈਜ਼ੀਅਰ ਵਾਲ ਸਟੱਕ ਹੈ ਜੀ ਅੰਦਰੋਂ ਪੂਰੇ, ਠੀਕ ਹੈ ਜੀ। ਆਹ ਈਜ਼ੀਅਰ ਵਾਲ ਹੈ ਅਤੇ ਪ੍ਰੋਪਰ ਸਾਰਾ ਕਲੀਨ ਹੋਊਗਾ, ਇਹਦੇ ਸਾਰੀਆਂ ਕਾਰਬਨ ਕੱਢੀਆਂ ਜਾਣਗੀਆਂ। ਜਿਹੜਾ ਈਜ਼ੀਅਰ ਵਾਲ 'ਚ ਕੋਈ ਇਸ਼ੂ ਹੈ ਉਹ ਈਜ਼ੀਅਰ ਵਾਲ ਨੂੰ ਇਸ਼ੂ ਨੂੰ ਦੂਰ ਕੀਤਾ ਜਾਵੇਗਾ। ਆਪਾਂ ਪਲੇਟ ਦਾ ਜੈਨ ਪਾ ਰਹੇ ਹਾਂ ਜੀ। ਜਦੋਂ ਗੱਡੀ ਮੇਜਰ ਸਰਵਿਸ ਵਾਸਤੇ ਆਉਂਦੀ ਹੈ ਡੀਜ਼ਲ ਫਿਲਟਰ ਦੀ ਹਾਲਤ ਕੀ ਹੈ, ਕਿਉਂਕਿ ਕਸਟਮਰ ਨੂੰ ਬੜੀ ਸਾਡੀ ਕੋਸ਼ਿਸ਼ ਹੁੰਦੀ ਹੈ, ਬਹੁਤ ਅਵੇਅਰ ਕਰੀਦਾ, ਪਰ ਕਸਟਮਰ ਸ਼ਬਦ ਕਹਿਣੇ ਪੈ ਜਾਂਦੇ ਆ, ਝੂਠ 'ਤੇ ਬਾਹਲਾ ਖੁਸ਼ ਹੁੰਦਾ ਅਤੇ ਸੱਚ ਦੇ ਉੱਤੇ ਘੱਟ ਖੁਸ਼ ਹੁੰਦਾ। ਆਪਾਂ ਫਿਲਟਰ ਪਾ ਰਹੇ ਹਾਂ, ਕੋਈ ਵੀ ਕੰਮ ਕਰਨਾ ਉਹਦੇ 'ਤੇ ਮਿਹਨਤ ਬਣਦੀ ਹੈ। ਕਸਟਮਰ ਨੂੰ ਬਹੁਤ ਸਪੱਸ਼ਟ ਕਰਕੇ ਸਮਝਾਈਦਾ, ਕਿਉਂਕਿ ਮੈਨੂੰ ਕੋਈ TRP ਨਾਲ ਮਤਲਬ ਨਹੀਂ, ਮੈਨੂੰ ਗਾਹਕ ਨਾਲ ਕੋਈ ਮਤਲਬ ਨਹੀਂ, ਗਾਹਕ ਜਲਦੀ ਤੋਂ ਜਲਦੀ ਛੇਤੀ ਤੋਂ ਛੇਤੀ ਜ਼ਿਆਦਾ ਤੋਂ ਜ਼ਿਆਦਾ ਆ ਜਾਵੇ। ਕੰਮ ਥੋੜ੍ਹਾ ਹੋਵੇ ਤਾਂ ਕੁਆਲਿਟੀ ਜ਼ਿਆਦਾ ਵਧੀਆ ਦਿੱਤੀ ਜਾ ਸਕਦੀ ਹੈ, ਜੇ ਕੰਮ ਜ਼ਿਆਦਾ ਆਵੇ ਅਤੇ ਗਾਹਕ ਜ਼ਿਆਦਾ ਆਉਣ ਅਤੇ ਫਿਰ ਉਹਨਾਂ ਨੂੰ ਤਸੱਲੀ ਕਰਾਉਂਦੇ ਆ, ਬਹੁਤ ਔਖੇ ਹੋ ਜਾਂਦਾ। ਗੱਲ ਸੱਚੀ ਕਹੀ ਜਾਂਦੀ ਹੈ, ਇਹ ਅਗਲੇ ਨੂੰ ਲੱਗਦੀ ਹੈ ਬੁਰੀ। ਡੀਜ਼ਲ ਫਿਲਟਰ ਆਪਾਂ ਨਵਾਂ ਪਾਉਣ ਲੱਗੇ ਜੀ ਹੁਣ। ਕੀ ਸਪੱਸ਼ਟ ਬਾਹਲਾ ਵੀ ਅਗਲੇ ਨੂੰ ਸਮਝਾਈਏ ਨਾ ਤਾਂ ਗਲਤ ਹੈ, ਪਰ ਗਲਤ ਸਾਡੇ ਲਈ ਵੀ ਗਲਤ ਹੈ ਜੇ ਅਸੀਂ ਪ੍ਰੋਪਰ ਅਗਲੇ ਨੂੰ ਗਿਆਨ ਨਹੀਂ ਦਿੰਦੇ, ਉਹਨੂੰ ਪੂਰਾ ਅਵੇਅਰ ਨਹੀਂ ਕਰਦੇ, ਠੀਕ ਹੈ ਨਾ। ਹਰੇਕ ਚੀਜ਼ ਅਗਲੇ ਦੇ ਅਵੇਅਰਨੈਸ ਦੇ ਵਿੱਚ ਅਤੇ ਧਿਆਨ 'ਚ ਲਿਆ ਕੇ ਪਾਈ ਜਾਂਦੀ ਹੈ, ਕਿਉਂਕਿ ਹਰੇਕ ਅਗਲਾ ਕਹਿੰਦਾ ਬਾਈ ਜੀ ਬਦਲਿਆ ਹੋਇਆ ਹੈ ਜੀ, ਬਦਲਣਾ ਹੈ ਜੀ। ਉਹਦੇ 'ਚ ਪ੍ਰੋਬਲਮ ਕਿੱਥੇ ਆਉਂਦੀ ਹੈ? ਪ੍ਰੋਬਲਮ ਆਉਂਦੀ ਹੈ ਜਦੋਂ ਅਸੀਂ ਸਮਾਨ ਹਰੇਕ ਨਿੱਕਾ ਨਿੱਕਾ ਪਾਈ ਜਾਂਦੇ ਹਾਂ, ਬਜਟ ਵਧੀ ਜਾਂਦਾ, ਅਸੀਂ ਸੋਚਦੇ ਹਾਂ ਵੀ ਆਹ ਰਬੜ ਰਿੰਗ ਵੀ ਪਾ ਦਈਏ ਯਾਰ, ਕੱਲ੍ਹ ਨੂੰ ਕਿਤੇ ਲੀਕ ਨਾ ਕਰ ਜੇ, ਕਿਉਂਕਿ ਧੋਤਾ ਹੈ, ਚੇਨ ਪਾਈ ਹੈ, ਪਰ ਨਹੀਂ। ਡੀਕਾਰਬਨਾਈਜ਼ ਹੋ ਰਹੀ ਜੀ, ਟਾਈਮਿੰਗ ਚੇਨ ਮੇਜਰ ਸਰਵਿਸ ਹੋ ਗਈ ਹੈ। 30 ਮਿੰਟਾਂ ਦਾ ਸੋਰੀ ਪ੍ਰੋਸੈਸ ਹੁੰਦਾ। ਇੰਜਨ ਦੀ ਸਾਊਂਡ ਤੁਸੀਂ ਸੁਣ ਲਓ ਕਿੰਨਾ ਫਰਕ ਪੈ ਗਿਆ। ਪ੍ਰੀਤ ਮੋਟਰ ਮੋਗਾ ਫੁੱਲ ਮੇਜਰ ਸਰਵਿਸ, ਫਰੰਟ ਅਤੇ ਬੀਅਰ, ਫਰੰਟ ਅਤੇ ਰੀਅਰ ਬ੍ਰੇਕਾਂ ਦਾ ਵੀ ਕੰਮ ਹੋ ਰਿਹਾ। ਦੋਸਤੋ ਗੱਡੀ ਸਟਾਪ ਆ ਜੀ, ਕੀ ਹਾਲ ਹੈ? ਕੀ ਕਹਿਣਾ ਹੁਣ ਤੁਹਾਡਾ? ਠੀਕ ਆ, ਬਹੁਤ ਵਧੀਆ ਜੀ। ਕੀ ਡਿਫਰੈਂਟ ਸੀ ਪਹਿਲਾਂ ਅਤੇ ਹੁਣ ਕੀ ਫਰਕ ਨਿਕਲਿਆ? ਪਹਿਲਾਂ ਜਦੋਂ ਇੰਜਨ ਦੀ ਆਵਾਜ਼ ਸੀਗੀ ਭਾਰੀ, ਇੱਕ ਮੂਹਰਿਓਂ ਆਵਾਜ਼ਾਂ ਆਉਂਦੀਆਂ ਸੀਗੀਆਂ, ਸੈੱਟ ਆਇਆ ਨਹੀਂ, ਪਿਕਅਪ ਵੀ ਵਧੀਆ। ਹੈਪੀ ਹੋ? ਹਾਂਜੀ ਯਾਰ।
सो दोस्तों टायरों की सर्विस होने वाली है नवे पैनल है। मेरा मकसद कस्टमर नूं अवेयर करना क्योंकि काम थोड़ा आ जाए क्वालिटी का हो जाए वह ज़्यादा बैटर। थैंक यू भाई जी। इदा के व्यक्ति बहुत घट आते हैं, कारण वह यह होंगे भी जो असं काम करते हैं कई बार व्यक्ति अपने आप को सियाना तो बहुत अलग समझता। व्यूवर सारे सियाने रिस्पैक्टड ने मेरे, पर जे साडे कंसेंट मुताबक चले तो असं भाई जी वध हैप्पी करके दवा थोड़ा। अगला इशू सी ब्रेकां दा, ओह भी दूर करता, खड़कदी सी शॉकर चौंटे तां नहीं खोले, लक चल गई जिथे जरूरत है उत्थे हथ लाईदा। ये गुरु रामदास महाराज की कृपा है, सारे ते बनी रहे। बहुत धन्यवाद भाजी थोड़ा।